मैं एमएलए संतोष सिंह भलाई पर हल्का बाबा कड़ा साहब तो आप सबनों बेनती कर जा रहा हूँ कि जो अज का समा वा बड़ा भयानक समा कि अपन सारे पता कि जो कोरोना नाम की भयानक बीमारी वर्ल्ड के चली है उसने पंजाब के बड़े जोरों के एंट्री की है और साढ़े लागे हल्का जंडियाला जिथे अज एक मरीज जो इंग्लैंड तो आया कि उन्होंने भी ये बीमारी निकल आई और उसके 13 जी होर जे अज महकमा जरा वा मैडिकल ऑफिसर साहबान उन्होंने चैकिंग वास्ते लैके गए ने और बड़ा सोग साढ़े मई जरा वा हम साढ़े हल्के जो लोग है वो बड़े सोग च डुबे है क्योंकि जो जंडियाला हल्का है बिल्कुल साढ़े नाल लगता और बड़ी मुश्किल की घड़ी आ। मैं सारे सरपंचों बेनती करता हाँ कि जेडे पिंड ठीकरी पहरा लाना चाहिए और कोई आदमी जोड़ा वो पिंड तो बहर जाए और बहर के पिंड पिंड एंटर ना हो इस चीज़ का विकास हो सकता है बीमारी से आप बच सकते हैं। सानू पता अमेरिका वर्गे जोड़े मुल्क आ उन्होंने हथ खड़े हो गए ने बड़ी भयानक बीमारी यदा इलाज बहुत औखा है और मैं बेनती करता सरपंचा कि जब ठीकरी पैरा लाना उ दो या तीन आदमी बैठ देखने मिले कि जिसे ठीकरी पैरा लगा वा उ वह आदमी इकट्ठे होंगे कहीं ताश खेडते ये नहीं चाहिए क्योंकि आप भले के भला करते करते कि बुरा ना हो क्योंकि जो आप कानून की उलंघना ना करिए पहला नंबर और दूजा जिहड़े आदमियों ने पहरे से बहना वो आप दे विच 5-6 फुट का फैसला रख के बहन फासला रख के बहन। और मैं सीएम साहब न एक लैटर भी लिखा है कि ये जो साढ़े ये जी घटना वापरी आ ये साढ़े बिल्कुल हल्के दे नाल बाबा बकाला हल्का जंडियाला कट्ठा लगता है और मैं चाहता वा बेनती करता मुख्यमंत्री साहब न कि इतने CRP लाई जाए और सख्ती की जाए जो इस बीमारी तो जोड़ा वा जी बीमारी अगे ना फैल सके। और मैं दोबारे बेनती करता वा सरपंचा और मुख्यमंत्री साहब न कि साढ़े हल्के वाल जंडियाले वाल और बाबा बकाला साहब वाल खास ध्यान रखा जाए और जो ये बीमारी आ इसों लोगों बचाया जा सके। कौन साहब इस तरह वा जदों ये स्टार्टिंग होया लॉकडाउन असी सारे सरपंचों के नाल मीटिंग की जिन्ने सरपंच ने साडे और जिन्निया साडिया मेरी टीम आ उन्हां सारे सलाह की और असी जिहड़ी कणक आ सरकार वालों जिहड़ी डिपू वाली कणक आ उह सारिआं दे घरां दे विच पहुँचा दित्ती है। तकरीबन 8 पिंड हल्के च रह गए जिहड़े उह कल तक जिहड़ी उन्हां दे घरां कणक पहुँचदी। बाकी मैं धन्यवाद करदा साडे सरपंचां दा और साडियां टीमां दा जिन्होंने तकरीबन अज 15 दिन तो हर घर जाके और लोगों की सार ली और जिन्हों जरूरत थी जिन्हें भी जरूरतमंद थी उन्होंने घर सरपंचों ने अपने तौर पर उन्होंने टीमों ने राशन पहुँचा दी। और हुण जिहड़ा अगे भी साडा उपराला है जिन्हों लोगों के कार्ड नहीं बने जिन्हों कणक नहीं मिल सकी जल्दी अं उन्हां बारे कर रहे हैं तैयारी कर रहे हैं कि उन्होंने जिन्हों के लाभपात्रियों के कार्ड नहीं अजे तक चढ़े या जिन्हों कणक नहीं मिली उन्होंने जल्दी असं प्रबंध करने भी कणक जी दी जाऊ और किसी गल तो घबराने की गल नहीं अं रात दिन हल्के की सेवा हाजिर हाँ। साड़िया टीम वक् वक् टीम साड़िया लगिया वा जिथे किसी किस्म की लोड़ होंगी है किसी को दवाई दारू की लोड़ आ किसी आटे की लोड़ आ दालों की लोड़ वही सारा उसे सारी टीम जी पहुँचा रही है। और अगे जोड़ा वा सरकार वालों भी बड़ी उपराले हो रहे 500 बैग सानू दो तीन दिन पहला मिलया सीगा सरकार वालों आया मुख्यमंत्री साहब वालों वो असी पिंड जोड़ा वा वंट दिता वा और कल या परसों तक 1000 बैग जोड़ा होर आ जाना वह भी असी जिहड़ा पिंडां दे विच मिला देना वा। इहदे नाल ही सरकार वालों बड़ा वड्डा उपराला सरकार का मैं धन्यवाद करदा
ਮੁੱਖਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਬੜੀ ਵਧੀਆ ਸੂਝ-ਬੂਝ ਦੇ ਨਾਲ ਬਹੁਤ ਹੀ ਜਲਦੀ ਇਹ ਕੰਮ ਜਿਹੜਾ ਲੋਕਡਾਊਨ ਦਾ ਉਹਨਾਂ ਨੇ ਐਲਾਨ ਕੀਤਾ, ਔਰ ਉਸ ਤੋਂ ਬਾਅਦ ਜਿਹੜਾ ਵਾ ਇਹ ਬਿਮਾਰੀ ਨੂੰ ਜਿਹੜੀ ਆ ਠੱਲ ਪਈ ਆ। ਇਹ ਵੀ ਮੁੱਖ ਮੰਤਰੀ ਸਾਹਿਬ ਜੀ ਦਾ ਬੜਾ ਵੱਡਾ ਉਪਰਾਲਾ ਹੈ। ਬਾਕੀ ਹਰ ਰੋਜ਼ ਅਸੀਂ ਜਿੰਨੇ ਸਾਡੇ ਔਫਿਸਰ ਨੇ, ਮੈਡੀਕਲ ਅਫਸਰ ਨੇ, ਸਰ ਮੈਨੂੰ ਦੋ ਹੋਸਪਿਟਲ ਪੈਂਦੇ ਨੇ, ਨਿਯਮਿਤ ਔਰ ਬਾਬਾ ਕਾਲਾ ਸਾਹਿਬ, ਉਹਨਾਂ ਨਾਲ ਡੇਲੀ ਦੋ ਵਾਰੀ ਸਾਡੀ ਗੱਲ ਹੁੰਦੀ ਆ, ਔਰ ਮੈਂ ਆਪ ਖੁਦ ਉਹਨਾਂ ਨਾਲ ਮੀਟਿੰਗ ਕਰਕੇ ਆਇਆ ਦੋ ਦਿਨ ਪਹਿਲਾਂ, ਔਰ ਡੀ ਐਸ ਪੀ ਬਾਬਾ ਕਾਲਾ ਨਾਲ, ਐਸ ਐਚ ਓ ਵੈਰੋਵਾਲ, ਐਸ ਐਚ ਓ ਖਲਜੀਆਂ, ਐਸ ਐਚ ਓ ਬਿਆਸ, ਉਹਨਾਂ ਨਾਲ ਡੇਲੀ ਸਾਡੀ ਗੱਲਬਾਤ ਹੁੰਦੀ ਹੈ। ਅਤੇ ਦੋ ਦਿਨ ਬਾਅਦ ਅਸੀਂ ਉਹਨਾਂ ਦੀ ਮੀਟਿੰਗ ਲੈਂਦੇ ਹਾਂ, ਔਰ ਸਾਰੇ ਹਲਕੇ ਦੇ ਉੱਤੇ ਅਸੀਂ ਬੜੀ ਨਜ਼ਰ ਰੱਖੀ ਹੋਈ ਆ, ਔਰ ਅਫਸਰ ਸਾਰੇ ਜਿਹੜੇ ਉਹ ਬੜਾ ਵਧੀਆ ਸਹਿਯੋਗ ਦੇ ਰਹੇ ਨੇ, ਔਰ ਜਿਹੜੇ ਡਾਕਟਰ ਸਾਹਿਬ ਹਨ ਉਹਨਾਂ ਦਾ ਮੈਂ ਧੰਨਵਾਦ ਕਰਦਾ ਹਾਂ, ਉਹਨਾਂ ਨੇ ਇਸ ਜਿਹੜੀ ਬਿਮਾਰੀ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਪੰਜਾਬ ਪੁਲਿਸ ਦਾ ਬੜਾ ਵੱਡਾ ਯੋਗਦਾਨ, ਔਰ ਅਫਸਰ ਸਾਹਿਬਾਨਾਂ ਜਿਹੜੇ ਡੀ ਸੀ ਅੰਮ੍ਰਿਤਸਰ, ਡੀ ਸੀ ਤਰਨ ਤਾਰਨ, ਮੈਨੂੰ ਦੋਵੇਂ ਡੀ ਸੀ ਲੱਗਦੇ, ਅੱਧਾ ਹਲਕਾ ਸਾਡਾ ਉੱਧਰ ਆ ਤਰਨ ਤਾਰਨ, ਅੱਧਾ ਹਲਕਾ ਜਿਹੜਾ ਉਹ ਅੰਮ੍ਰਿਤਸਰ 'ਚ ਆ, ਔਰ ਡੀ ਸੀ ਤਰਨ ਤਾਰਨ ਨਾਲ ਮੀਟਿੰਗ ਹੋਈ ਦੋ ਦਿਨ ਪਹਿਲਾਂ, ਡੀ ਸੀ ਅੰਮ੍ਰਿਤਸਰ ਨਾਲ ਵੀ ਮੀਟਿੰਗ ਹੋਈ, ਔਰ ਉਹਨਾਂ ਨਾਲ ਸਾਰੀ ਗੱਲਬਾਤ ਸਾਡੀ ਹੁੰਦੀ ਰਹਿੰਦੀ ਆ, ਔਰ ਸਾਰੇ ਹਲਕੇ ਦੇ ਵਿੱਚ ਸਾਡਾ ਰੋਜ਼ ਰੋਜ਼ ਜਿਹੜਾ ਧਿਆਨ ਰਹਿੰਦਾ ਵਾ, ਔਰ ਅਸੀਂ ਆਪ ਜਾ ਕੇ ਪਿੰਡਾਂ ਦੇ ਸਰਪੰਚਾਂ ਦੇ ਨਾਲ ਵੀ ਮੀਟਿੰਗਾਂ ਕਰਨ ਡਿਆਂ ਵੀ ਕਿਤੇ ਕੋਈ ਕਮੀ ਨਾ ਰਹਿ ਜਾਵੇ, ਔਰ ਸਰਪੰਚ ਇੱਕ ਵੱਡੇ ਸਾਡੇ ਜਿਹੜੇ ਆ ਰਾਤ ਦਿਨ ਜਿਹੜੀ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੈ। ਇੱਕ ਮੈਂ ਆਪ ਸਭ ਨੂੰ ਹਲਕਾ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ ਅਪੀਲ ਕਰਨੀ ਚਾਹੁੰਦਾ ਹਾਂ ਕਿ ਕਿਤੇ ਝੂਠੀਆਂ ਅਫਵਾਹਾਂ ਤੋਂ ਬਚੋ, ਤਕੜੇ ਹੋ ਕੇ ਸਰਕਾਰ ਦੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਆਪਾਂ ਇਸ ਬਿਮਾਰੀ ਦੇ ਨਾਲ ਲੜੀਏ। ਕੋਈ ਏਡੀ ਗੱਲ ਵੀ ਨਹੀਂ ਹੈ, ਤੁਸੀਂ ਅਖਬਾਰਾਂ 'ਚ ਪੜ੍ਹਦੇ ਹੋ, ਟੈਲੀਵਿਜ਼ਨ 'ਚ ਦੇਖਦੇ ਹੋ, ਕਾਫੀ ਮਰੀਜ਼ ਜਿਹੜੇ ਆਪਣੇ ਉਸ ਰਾਜੀ ਵੀ ਹੋਏ ਨੇ, ਔਰ ਮੈਂ ਹਲਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਵਾਂ ਕਿ ਆਪਣੇ ਘਰਾਂ ਦੇ ਵਿੱਚ ਬੈਠੋ, ਜੋ ਸਰਕਾਰ ਦਾ ਹੁਕਮ ਹੈ ਉਹਨੂੰ ਮੰਨੋ। ਇਹ ਸਰਕਾਰ ਜਿਹੜੀ ਹੈ ਭਲਾ ਚਾਹੁੰਦੀ ਹੈ, ਤੁਹਾਡਾ ਹੀ ਭਲਾ ਵਾ, ਉਹਦੇ ਵਿੱਚ ਤੁਹਾਡੇ ਪਰਿਵਾਰ ਦਾ ਭਲਾ ਹੈ ਔਰ ਸਾਰੇ ਮੁਲਕ ਦਾ ਭਲਾ ਹੈ ਜੇ ਆਪਾਂ ਸਰਕਾਰ ਦੀ ਗੱਲ ਮੰਨੀਏ। ਉਸ ਕੁਛ ਦਿਨ ਜਿਹੜਾ ਵਾ ਹੋਰ ਆਪਾਂ ਜਿੰਨੇ ਦਿਨ ਸਰਕਾਰ ਕਹਿੰਦੀ ਆ ਘਰਾਂ ਦੇ ਵਿੱਚ ਬੈਠ ਕੇ ਗੁਜ਼ਾਰੀਏ ਔਰ ਆਪਣੇ ਪਰਿਵਾਰਾਂ ਨੂੰ ਬਚਾਈਏ, ਔਰ ਅੱਗੇ ਵਾਲਾ ਸਮਾਂ ਜੋ ਆ ਸਰਕਾਰ ਬੜੀ ਗੌਰ ਦੇ ਨਾਲ ਦੇਖ ਰਹੀ ਆ, ਉਹ ਜੋ ਸਰਕਾਰ ਹੁਕਮ ਕਰੂਗੀ ਉਹਦੇ ਮੁਤਾਬਕ ਆਪਾਂ ਸਾਰੇ ਰਲ ਕੇ ਚੱਲਾਂਗੇ। ਜਦੋਂ ਆ ਘਟਨਾ ਦਾ ਪਤਾ ਲੱਗਾ, ਮੈਂ ਐਸ ਐਸ ਪੀ ਤਰਨ ਤਾਰਨ ਸਾਹਿਬ ਨਾਲ ਗੱਲ ਹੋਈ, ਕਿਉਂਕਿ ਸਾਡੇ ਹਲਕੇ ਦੇ ਪਿੰਡ ਬਿਲਕੁਲ ਤਰਨ ਤਾਰਨ ਜ਼ਿਲ੍ਹੇ ਦੇ ਜਿਹੜੇ ਬਿਲਕੁਲ ਜੰਡਿਆਲੇ ਦੇ ਨਾਲ ਲੱਗਦੇ ਆ, ਜਿਹੜੀ ਸਾਡੀ ਸੜਕ ਜੰਡਿਆਲਾ ਤੋਂ ਵੈਰੋਵਾਲ ਆਉਂਦੀ ਆ, ਉਸ ਸੜਕ ਦੇ ਬਿਲਕੁਲ ਇਹ ਉੱਪਰ ਹੀ ਇਹ ਜਿਹੜੀ ਡੇਰੀ ਆ ਜਿਹਨਾਂ ਦੇ ਅੱਜ ਮਰੀਜ਼ ਨਿਕਲਿਆ ਵਾ, ਔਰ ਉਹਨਾਂ ਨੇ ਬੜੀ ਸਖਤੀ ਕਰ ਦਿੱਤੀ ਆ, ਉੱਥੇ ਇੱਕ ਪੱਕੀ ਚੈੱਕ ਪੋਸਟ ਲਾ ਦਿੱਤੀ ਆ, ਔਰ ਪਿੰਡ ਵਾਲਿਆਂ ਦਾ ਵੀ ਪੂਰਾ ਸਹਿਯੋਗ ਆ। ਅਸੀਂ ਆਪ ਵੀ ਜਾ ਕੇ ਪਿੰਡਾਂ 'ਚ ਪਹਿਰੇ ਜਿਹੜੇ ਉਹ ਚੈੱਕ ਕਰ ਰਹੇ ਹਾਂ, ਔਰ ਆਉਣ ਵਾਲੇ ਸਮੇਂ 'ਚ ਆਸ ਆ ਕਿ ਲੋਕ ਸਾਡਾ ਪੂਰਾ ਸਾਥ ਦੇਣਗੇ ਔਰ ਦੇ ਰਹੇ ਨੇ, ਔਰ ਸਰਪੰਚ ਵੀ ਪੂਰੇ ਡੱਟ ਕੇ ਜਿਹੜੇ ਆ ਉਹ ਇਸ ਹੱਕ ਦੇ ਵਿੱਚ ਨਿਤਰੇ ਨੇ। ਤਕਰੀਬਨ ਸਾਡੇ ਸਾਰੇ ਪਿੰਡ ਜਿੰਨੇ ਵੀ ਪਿੰਡ ਆ ਉਹਨਾਂ ਦੇ ਵਿੱਚ ਪਹਿਰਾ ਜਿਹੜਾ ਲੱਗ ਚੁੱਕੇ ਆ, ਬਸ ਥੋੜ੍ਹੀਆਂ ਛੋਟੀਆਂ ਮੋਟੀਆਂ ਜਿਹੜੀਆਂ ਗੱਲਾਂ ਸੀ, ਜਿੱਦਾਂ ਆਦਮੀ ਘੱਟ ਰੱਖਣੇ ਜਾਂ ਸਖਤੀ ਨਾਲ ਰਹਿਣਾ, ਉਹ ਵੀ ਕੱਲ੍ਹ ਤੱਕ ਜਿਹੜਾ ਉਹ ਮੁਕੰਮਲ ਹੋ ਜਾਏਗਾ। ਔਰ ਪੁਲਿਸ ਪ੍ਰਸ਼ਾਸਨ ਵੀ ਬੜੇ ਜ਼ੋਰ ਦੇ ਨਾਲ ਇਸ ਕੰਮ 'ਤੇ ਲੱਗਾ ਹੋਇਆ, ਮੇਰੀ ਐਸ ਐਸ ਪੀ ਸਾਹਿਬਾਨਾਂ ਨੂੰ, ਆਈ ਜੀ ਸਾਹਿਬ, ਡੀ ਜੀ ਪੀ ਸਾਹਿਬ, ਸਾਰਿਆਂ ਨੂੰ ਅਪੀਲ ਆ ਕਿ ਇਸ ਕੰਮ 'ਤੇ ਡੱਟ ਕੇ ਸਖਤੀ ਕੀਤੀ ਜਾਵੇ ਤਾਂ ਜੋ ਆਪਾਂ ਸਾਰੇ ਇਹ ਬਿਮਾਰੀ ਤੋਂ ਬਚ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।